ਸਿਰਫ ਉਹਨੇ ਫੁੱਲ ਪਾਵਰ ਖੋਲੀ ਹੈ ਤੇ ਉਹਨਾਂ ਨੂੰ ਮਹਿਸੂਸ ਆਇਆ ਕਿ ਜੀ ਇੰਜਨ ਬਣ ਸਕਦਾ ਇੱਥੋਂ ਇੰਜਨ ਤੇ ਇਹ ਹੁਣ ਲੋਕਾਂ ਨੂੰ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਨਾ ਬਲਕਿ ਮੈਨੂੰ ਤਾਂ ਇਹ ਸਰਕਾਰੀ ਕਾਰਜ ਜਦੋਂ ਕੋਈ ਬਿਆਨ ਦਿੰਦਾ ਹੈ ਤਾਂ ਮੇਰੇ ਖਿਆਲ ਵਿੱਚ ਕਾਫੀ ਜ਼ਿੰਮੇਵਾਰੀ ਦੇ ਨਾਲ ਦਿੰਦਾ ਹੈ ਜੀ ਮੈਂ ਐਕਚੁਅਲੀ ਤੁਹਾਡੇ ਸਾਥ ਨਾਲ ਕਹਿਣਾ ਚਾਹਨਾ ਕਿ ਇਹ ਐਨ ਮੁਮਕਿਨ ਹੈ ਕਿ ਉੱਥੋਂ ਕੋਈ ਬੰਦਾ ਉਹ ਸਮਝ ਕੇ ਕਿ ਇਹ ਮੈਂ ਇੱਕ ਸੋਵੇਨੀਅਰ ਹੈ ਇਹ ਮੈਂ ਚੁੱਕ ਕੇ ਕਰ ਲਿਆ ਜਾਵਾਂ ਤੇ ਉਹ ਕਿਤੇ ਉਹ ਸਹਿਰਗਾਹ ਤੇ ਨਹੀਂ ਸੀ ਮੁਸਫਰ ਸਾਹਿਬ ਕਿ ਉੱਥੇ ਕੋਈ ਸੋਵੇਨੀਅਰ ਲੈਂਡ ਵਾਸਤੇ ਗਿਆ ਸੀ ਬੜਾ ਮੁਸ਼ਕਿਲ ਰਸਤਾ ਹੈ ਲੋਕ ਜਿਹੜੇ ਰੈਸਕਿਊ ਵਾਸਤੇ ਪਹੁੰਚੇ ਨੇ ਡਾਕਟਰ ਨੇ ਲੋਕ ਰਹਿੰਦੇ ਨੇ ਉਹਨਾਂ ਜਗ੍ਹਾ ਤੇ ਲੋਕਾਂ ਦੇ ਗਾਹ ਨਹੀਂ ਆਏ ਪਹਾੜਾਂ ਦੇ ਉੱਤੇ ਲੋਕ ਰਹਿੰਦੇ ਨੇ ਇਹ ਮੈਂ ਤਾਂ ਕਹਿ ਰਿਹਾ ਕਿ ਲੋਕ ਇਹ ਕੰਮ ਕਰ ਲੈਂਦੇ ਨੇ ਨਹੀਂ ਰਹਿੰਦੇ ਬੜੀ ਦੂਰ ਹੈ ਆਬਾਦੀ ਹੋਣਗੇ ਲੇਕਿਨ ਉਹਨਾਂ ਦੇ ਸਾਰੇ ਇਲਾਕੇ ਤੋਂ ਰਹਿੰਦੇ ਨੇ ਲੋਕੀ ਇਹ ਕੰਮ ਕਰ ਲੈਂਦੇ ਨੇ ਬਾਰਿਸ਼ਾਂ ਦੇ ਵਿੱਚ ਲੋਕ ਬਾਰਿਸ਼ਾਂ ਦਾ ਬੋਬਰੂ ਕੱਢ ਦਿੰਦੇ ਨੇ ਮੈਂ ਸਰ ਜਿਹੜੀ ਮੈਂ ਗੱਲ ਕਰਨਾ ਚਾਹ ਰਿਹਾ ਆਪ ਅਗਰ ਹਿਸਟਰੀ ਮੇਂ ਚਲੇ ਜਾਏ ਤੋ ਦੇਖੇ ਜੋ ਜਿਹੜੀ ਕੈਂਪ ਕਾ ਵਾਕਿਆ ਹੋਇਆ ਤਾਂ ਲੋਕੋ ਨੇ ਮਿਜ਼ਾਈਲ ਗਰਮ ਰੱਖ ਲਿਏ ਥੇ ਉਨਕੇ ਖੋਲ ਗਰਮ ਰੱਖ ਲਿਏ ਥੇ ਅੱਛਾ ਬਲੈਕ ਬਾਕਸ ਹੁਣ ਮਿਲੇਗਾ ਜਾਂ ਨਹੀਂ ਮਿਲੇਗਾ ਮੈਂ ਇਨਸ਼ਾਅੱਲਾ ਮਿਲੇਗਾ ਤਲਾਸ਼ ਜਾਰੀ ਹੈ ਜੀ ਇਨਸ਼ਾਅੱਲਾ ਮਿਲੇਗਾ ਓਕੇ ਜਿਹੜੀ ਇਨਕੁਆਇਰੀ ਕਮੇਟੀ ਹੈ ਉਸ ਦੇ ਵਿੱਚ ਇਸਲਾਮਾਬਾਦ ਪੁਲਿਸ ਜਿਹੜੀ ਹੈ ਉਹ ਵੀ ਸ਼ਾਮਿਲ ਹੈ ਇਨਸ਼ਾਅੱਲਾ ਜ਼ਰੂਰ ਮਿਲੇਗਾ ਮਿਲ ਗਿਆ ਮੈਨੂੰ ਲੱਗਦਾ ਬਿਨਿਆਮੀਨ ਸਰ ਜੀ ਇਨਸ਼ਾਅੱਲਾ ਇਨਕੁਆਇਰੀ ਕਮੇਟੀ ਦਾ ਮੈਂ ਪੁੱਛ ਰਹੀ ਹਾਂ ਕਿ ਇਸਲਾਮਾਬਾਦ ਪੁਲਿਸ ਵੀ ਉਸ ਦਾ ਹਿੱਸਾ ਹੈ ਦੇਖੀ ਜੀ ਇਹ ਜੋ ਇਨਸੀਡੈਂਟ ਹੋਇਆ ਹੈ ਜੀ ਇਸਕਾ ਨੈਚੁਰਲੀ ਕੋਗਨੀਜ਼ੈਂਸ ਤੋਂ ਹਮਨੇ ਲੈਣੀ ਹੈ ਅਗਰ ਤੋ ਵੋ ਕੇਸ ਰਜਿਸਟਰ ਕਰਵਾਨੇ ਕੇ ਲਈ ਆਤੇ ਹੈ ਏਵੀਏਸ਼ਨ ਵਾਲੇ ਗੁੱਡ ਇਨਫ ਔਰ ਅਗਰ ਨਹੀਂ ਵੀ ਆਤੇ ਤੋ ਹਮਨੇ ਕੋਗਨੀਜ਼ੈਂਸ ਤੋ ਲੈਣੀ ਹੈ ਹਮਨੇ ਆਪਣੀ ਜੋ ਹੈ ਇਨਕੁਆਇਰੀ ਆਪਣੀ ਇਨਵੈਸਟੀਗੇਸ਼ਨ ਵੋ ਮੁਕੰਮਲ ਕਰਨੀ ਹੈ ਅੱਛਾ ਇਸ ਤਰ੍ਹਾਂ ਕੇ ਹਾਦਸਾਤ ਕੀ ਕੋਈ ਐਫਆਈਆਰ ਹੋਤੀ ਹੈ ਰੂਟੀਨ ਮੇਂ ਹਾਂ ਰੂਟੀਨ ਮੇਂ ਦੇਖੇ ਅਗਰ ਉਹ ਐਫਆਈਆਰ ਕਰਵਾਉਣਾ ਚਾਹਤੇ ਹੈ ਜੋ ਕਿ ਅਜੇ ਤੱਕ ਕੋਈ ਨਹੀਂ ਉਨਕੇ ਅਭੀ ਤੱਕ ਆਏ ਨਹੀਂ ਉਨਕੀ ਟੈਲੀਫੋਨ ਪੇ ਬਾਤ ਹੋਈ ਹੈ ਠੀਕ ਹੈ ਤੋ ਅਗਰ ਉਹ ਕੋਈ ਲੈ ਕੇ ਆਤੇ ਹੈ ਤੋ ਜ਼ਾਹਿਰ ਹੈ ਹਰ ਬੰਦੇ ਕਾ ਰਾਈਟ ਹੈ ਐਫਆਈਆਰ ਕਾਠੀ ਸਾਹਿਬ ਇੱਕ ਹੋਰ ਚੀਜ਼ ਕਿ ਇਸ ਟਾਈਪ ਦਾ ਜਦੋਂ ਵੀ ਕੋਈ ਹਾਦਸਾ ਹੁੰਦਾ ਹੈ ਫਿਜ਼ਾਈ ਹਾਦਸਾ ਹੋ ਜਾਏ ਕੋਈ ਅਸੀਂ ਦੇਖਿਆ ਕਿ ਏਅਰ ਚੀਫ ਸਨ ਮਸਫ ਅਲੀ ਮੀਰ ਸਾਹਿਬ ਉਹਨਾਂ ਦੇ ਤਿਆਰੇ ਦਾ ਹਾਦਸਾ ਹੋਇਆ ਬੜੇ ਹੋਰ ਹੋਏ ਉਸ ਦੀ ਕੋਈ ਰਿਪੋਰਟ ਨਹੀਂ ਆਉਂਦੀ ਜੀ ਕਿਆ ਵਜ੍ਹਾ ਹੈ ਰਿਪੋਰਟ ਦਬਾ ਦਿੱਤੀ ਜਾਂਦੀ ਹੈ ਜਿਹੜੇ ਉਹ ਤੁਸੀਂ ਤਿਆਰਿਆਂ ਦੀ ਗੱਲ ਕਰ ਰਹੇ ਹੋ ਜਿਹੜੀ ਜਿਹੜੀ ਚੀਜ਼ਾਂ ਤੁਸੀਂ ਡਿਗ ਆਊਟ ਕਰਨਾ ਚਾਹੁੰਦੇ ਹੋ ਨਾ ਉਹ ਤੁਹਾਨੂੰ ਨਹੀਂ ਲੱਭਣੀਆਂ ਸਮਝ ਆਈ ਨਾ ਜੀ ਤਿਆਰਿਆਂ ਦੇ ਹਾਦਸੇ ਜਿਹੜੇ ਨੇ ਇਹਨਾਂ ਦੀ ਰਿਪੋਰਟਾਂ ਹਮੇਸ਼ਾ ਆਉਂਦੀਆਂ ਨੇ ਇਹ ਦੇਖਣਾ ਇਸ ਤਿਆਰੇ ਦੀ ਰਿਪੋਰਟ ਆ ਜਾਏਗੀ ਜਿਹੜੇ ਵੀ ਹੋਏ ਨੇ ਸਾਰਿਆਂ ਦੀਆਂ ਆਉਂਦੀਆਂ ਨੇ ਸਾਬਰ ਸਾਹਿਬ ਕੋਈ ਤੁਹਾਡੇ ਨੌਲੇਜ ਵਿੱਚ ਹੈ ਕਿ ਕੋਈ ਰਿਪੋਰਟ ਆਈ ਹੈ ਕਿਸੇ ਹਾਦਸੇ ਦੀ ਨਹੀਂ ਅਗਰ C-130 ਦੀ ਆਈ ਹੈ ਮੁਸਫ ਅਲੀ ਮੀਰ ਸਾਹਿਬ ਦੀ ਆਈ ਹੈ ਤੇ ਦੱਸ ਦਿਨ ਕਾਠੀਆ ਸਾਹਿਬ ਬੇਨਜ਼ੀਰ ਭੁੱਟੋ ਦੀ ਨਹੀਂ ਆਈ ਉਹ ਆਪਣੇ ਲੀਡਰ ਦੀ ਖੁਦ ਨਹੀਂ ਲੈ ਕੇ ਆ ਸਕੇ ਤੇ ਬਾਕੀ ਤੇ ਹਾਦਸਾ ਜਿਹੜੇ ਨੇ ਉਸ ਦੀ ਰਿਪੋਰਟ ਕਿੱਥੇ ਆਏਗੀ ਉਸ ਦੇ ਉੱਤੇ ਵੀ ਬੜੇ ਸਵਾਲਾਤ ਮੌਜੂਦ ਨੇ ਹੈ ਕੋਈ ਇਮਕਾਨ ਆਉਣ ਦਾ ਇਸ ਦਾ ਮੇਰਾ ਵਕਤ ਜਾ ਰਿਹਾ ਅਗਰ ਜਲਦੀ ਜਵਾਬ ਦੇ ਦਿਓ ਉਹਨਾਂ ਨੇ ਸਵਾਲ ਪੁੱਛਿਆ ਮੋਤਰਮਾ ਦੇ ਕਤਲ ਦੀ ਰਿਪੋਰਟ ਦੇ ਆਉਣੀ ਹਾਂ ਜੀ ਬਿਲਕੁਲ ਕਿਉਂ ਨਹੀਂ ਐਸੇ ਟੈਨੋ ਵਾਲੇ ਚਾਰਜ ਰਚਾਏਗਾ ਜਿਸ ਤਰ੍ਹਾਂ ਬਲੈਕ ਬਾਕਸ ਮਿਲ ਜਾਏਗਾ ਰਿਪੋਰਟ ਵੀ ਆ ਜਾਏਗੀ ਬਹੁਤ ਬਹੁਤ ਸ਼ੁਕਰੀਆ ਗੁਲਾਮ ਫਰੀਦ ਕਾਠੀਆ ਸਾਹਿਬ ਵਿੰਗ ਕਮਾਂਡਰ ਜ਼ਫਰ ਇਕਬਾਲ ਸਾਹਿਬ ਸਾਬਿਰ ਸ਼ਾਕਿਰ ਸਾਹਿਬ ਔਰ ਡੀਆਈਜੀ ਇਸਲਾਮਾਬਾਦ ਬਿਨਿਆਮੀਨ ਸਾਹਿਬ ਨਾਜ਼ਰੀਨ ਅੱਜ ਦੇ ਪ੍ਰੋਗਰਾਮ ਤੋਂ ਇਸ ਦੇ ਨਾਲ ਹੀ ਰਾਸ਼ਦਾ ਸਿਆਲ ਨੂੰ ਇਜਾਜ਼ਤ ਦਿਓ ਰੱਬ ਰਾਖਾ